हाँ जी, किदा सर, की हाल चाल? आई होप सो सर ने वधिया ते ठीक ठाक होंगे। वेलकम अगेन टू करण दत्ता वाइंस। अज फिर आ चुके हैं मयंक शर्मा, यानी कि सलवार खान, ओदी गल्लां दा जवाब देण। बाई ने एक वीडियो पाई है, ओदे विच लिखिया कि हाँ कोई टाइटल टूटल साडे बारे नहीं, बट गल्लां स्टार्टिंग जी अज मेरा रिप्लाई होने लगा ये वो रिंपल तो करण तो ये वो ऐदा ओदा, सो ओदे बारे गल करांगे। बट उस तो पहला जिदा कि अपनी पिछली वीडियो विच एक मैं क्लिप यूज की थी 2 मिनट की, वो मेरी खुद ही नहीं सी, लोगों ने बड़ा एप्रीशिएट किया कि अभी बहुत इंजॉय किए पहले वाली, बहुत वधिया लगा सानू, इदा करया करो। वो मैं नहीं हैगा, वो एक टिकटॉक तो वीडियो आ, वो बंदे का यूट्यूब चैनल भी है, उन्हें मैंने नहीं पता हूँ एक्टिव है बाइक नहीं, बट हाँ मैं देखा रीसेंट कुछ पोस्ट है सी, क्रेडिट मैं पिछली वीडियो भी लिखा सीगा, बट हुण मैं बोल के भी दस दिना कि पंजाबी टीवी के नाँ तो वहाँ उपर जिदा लिखा आ रहा उदा बाई का यूट्यूब चैनल आ। इदा की वीडियो होर देखना चाहते हो उस चैनल से जरूर जाओ, जाके सबसक्राइब करो, क्योंकि वो भी बंदा बहुत वधिया मेहनत करता, एक वक्रा रस्ता लभ्या उन्हें सारे हसाउण का, सो मैनू उहदा काम पसंद आया। तो आप इस भी थोड़ी जी क्लिप यूज करा, तो इस वीडियो लास्ट क्लिप है क्योंकि किसी का कॉन्टेंट भी इतना यूज नहीं कर सकते, बट हाँ उन्होंने ताइयो शाउटआउट भी दे रहे कि हाँ एटलीस्ट अगर जो उस चीज़ मेहनत करता पे उन्होंने उस चीज़ का फल भी मिले। वो टिकटॉक के वधिया फैन फॉलोइंग है, इंडिया टिकटॉक नहीं चलता सो लोगों को इन्हें नहीं पता, बट यूट्यूब राही इंडिया भी लोगों को दिखा सकता, सो पंजाबी टीवी से जाओ। तो बाकी उस वीडियो के बाद वेट कर दे रही हो क्योंकि रिप्लाई भी दे देंगे, ठीक है? चलो जिती पूछ जी ने बाहर रंग के ब्लॉन्ड हो गए हो, दस एमी गला मार दिया तेरे पीछे लगे हो गए 5 साल नहीं। 5 साल? 5 साल पहला तो तू किंडर गार्टन च होना, किंडर गार्टन के रहा होता हो, नर्सरी केजी खोजी यू केजी जी गप्परू नु मारता सलूट सारा शहर तुंदा पुछे आनी आगे कदे हाल चाल नहीं। एक्टिंग देखो चूही जावला ते सलवार खान दी, तुहानू तां एट अवार्ड मिलना चाहिए सीधे मत्थे दे उत्ते। ते ब्लॉग शुरू करने तो पहला मैं 2-4 गल्लां करनियां हैगियां, ठीक है? ओए होए गोपी, तेरे तो मुंह ते फेंसियां हो गईयां, क्रीम नहीं लेके आया तू? गल्लां करनियां जी अज, 2-4 गल्लां करनियां, आओ जी गल्लां सुन दे, किहड़ियां गल्लां करनियां ने? मतलब दो क बंदियां नूं नॉर्मली कोई रिप्लाई नहीं है, कोई मेरी कोई कोई मतलब मेरी उन्हां नाल कोई लड़ाई झगड़ा नहीं। ओ मेरी तेरी तेरी मेरी लगा मामा, सीधा कह के हाँ जवाब देने लगा, मैनूं गल दा गुस्सा लगा, या तां बोलना एक भैन बोलना भी हुंदा दोस्तो, नहीं नहीं हम तो बचा रहे हैं जी, क्या करे, बस वो ऐसे भैया ने बोला था तो बता रहे हैं। पहली गल ते रिंपल रेम्स अपने ते रोमांचिक करदा, ठीक है? आपां नूं कोई दिक्कत परेशानी नहीं। ते फिर चुडुआ वीडियो क्यों बनाना पिया अगर दिक्कत परेशानी? हुण देखो मैनूं किसी चीज़ तों दिक्कत परेशानी होगी मैं तां उस चीज़ बारे बोलूंगा कि हाँ मैनूं आह कंटेंट नहीं वधिया लगा, मेरा पॉइंट ऑफ व्यू ए आ, तुसीं देखणा नहीं देखणा तुहाडी मर्जी आ। पिछली वीडियो तो इतने पाई से घूस व्यू ही नहीं आया साले, अपनी इमेज आप ही सोच लो कि किड्डी होगी। बाकी रही गल कि हाँ रिंपल रिम की, मैंने जी उन्हें कोई दिक्कत परेशानी नहीं, फिर वीडियो को पाने पर देख लें कि कहता रिंपल नू। ए सेम गल मैं कहां कि जिहड़े अपने ते रोस्ट करते हैं जां रोमांचिक करता वीर अपने ते, वीर मैं आराम नाल गल कहांगा जी एक। अच्छा मैनू लगता साला हिल हुल गया जां कुछ होर, वीर मैं गल करांगा कदी, तू कहना मैं जवाब देना मैं ये करांगा, फिर दसी भी आंदा कि नहीं मैं गुस्से च नहीं, मैं भैं एंग्री होके नहीं, या मैनू कोई बुरा नहीं लगा, बट फिर भी मैं अपनी गल करन लगा, सीधा सीधा कह कि हाँ भरा जो तू कहा सानू पसंद नहीं आया अहीं तैनू आज जवाब देने लगे, अगले ने कहना तैनू आके खा जाना, देख भरा अहीं उह बंदे हैगे कि हाँ वीडियो बनाई वैर पै गए नट ते नट ते, अहीं बोलदे तू भी बोल, कोई चक्कर नहीं हैगा किसी नूं कोई सह नहीं लगा, नाले रोस्टिंग करदे ते सानू सुनना भी आउंदा, सो इट्स ओके तू अपना सवाल तां रख जवाब देण नूं तैयार आ। हुण मैं इह नहीं गल कहना कि पहले रिंपल घट कमांदा सीगा, रोस्टिंग तो बाद वध कमांदा, क्या सोच है रे तेरी, मानना पड़ेगा। ऐ ऐ करिए ना एदा पुठे आदे चंड मार के तना गल करा, तेरी गल दी कोई सेंस बनी? अगर तेनू यह पता भी नहीं रिंपल दा चैनल पंजाबी रोस्टिंग विच पहले नंबर ते चलदा हैगा, पहले पहला जदों रोस्ट करदा सी उस टाइम, उस तो पहला डेविस दसांझ बाई सीगा, पर बाई दे कुछ फैमिली इशूज करके बंदा नहीं आउंदा हुण अगे, उह कोई इन्ना टाइम लगदा क्योंकि घर दी जिम्मेवारियां बाई ते हैगियां, बट उहदा कॉन्टेंट टॉप लैवल दा प्रोपर A to Z रोज जिहड़े सिखणा है पंजाबी विच, आ बंदे कोई जाके ट्यूशन लै सकदा, ते रिंपल उहदे नाल दे पूरी टक्कर दा सी क्योंकि उस टाइम दोनों बंदे चलदे सी वधिया चलदे सीगे, बट रिंपल ने जिहड़ियां एड्स कीतियां, रिंपल ने जिहड़े अपणियां प्रमोशनस कीतियां आ, उहदे करके उहदे चैनल डीमोनेटाइज टाइप हो गया कि हाँ उहदी हर वीडियो येलो जांदी आ, येलो डॉलर यूट्यूब विच 2 डॉलर होंदे, ग्रीन डॉलर मतलब उहदी एलिजिबल पैसे कमाउण लई, येलो डॉलर मतलब कि तुहाडे वीडियोस ते एड्स नहीं आणी, ऐड नहीं आए तो पैसे नहीं बने, तो हर बंदे ने अपना घर बार चलाना ही है, ता ही अगला रोमांचिक प्रोग्राम आता क्योंकि उत्थे उन्होंने नहीं आते कुछ यार डॉलर, उसे ग्रीन डॉलर ही आता, सो जिन्ना भी बनता अगला कमाई आता, बाकी तेनों की पता अगला को कितना पैसा है कितना नहीं है, हुण जे तेरे पैसे ते आ जाइए तो फिर भैन तेरी भी कनेडा बैठी है, तू भी ब्र स्पलेंडर ते घूमण डिया, इदां नहीं कहीदा ना, पहला नहीं कमांदा सी हुण कमांदा, ते आ गल आ बाकी रिंपल ना अपना कोई गुस्सा गिला नहीं,
ਤੇ ਵਧੀਆ ਰੋਮਾਂਚਕ ਯਾਰ ਆਪਾਂ ਤੇ ਆਪ ਕਹਿੰਦੇ ਯਾਰ ਚਲੋ ਠੀਕ ਆ ਕਰਦਾ ਰੋਮਾਂਚਕ ਕੋਈ ਚੱਕਰ ਨੀ ਆਪਾਂ ਨੂੰ ਹਨਾ ਤੇ ਤੇਰੀ ਸ਼ਿਕਾਇਤ ਕੀ ਆ ਝੁੱਡੂ ਦੇਖ ਮੈਨੂੰ ਨੀ ਸਮਝ ਆਉਣੀ ਕਿ ਤੂੰ ਕਿਹੜਾ ਨਸ਼ਾ ਕੀਤਾ ਸੁੱਕੀਆਂ ਜਰਾਬਾਂ ਸੁੰਘੀਆਂ ਜਾਂ ਹਿਮਾਨੀ ਦਾ ਪੱਦ ਸੁੰਘ ਕੇ ਬੁੰਦ ਲਿਆ ਫਿਰਦਾ ਕਿ ਨਹੀਂ ਇੰਨੀ ਕੁ ਜੀ ਬੂਸੀ ਕਿਹਨੇ ਮਾਰਤੀ ਪਰ ਦੇਖ ਫੇਰ ਵੀ ਕੋਈ ਸੈਂਸ ਬਣੀ ਚਾਹੀਦੀ ਆ ਇੱਕ ਪਾਸੇ ਅੱਜ ਮੈਂ ਜਵਾਬ ਦੇਣ ਚੱਲਾਂ ਫੇਰ ਕਹੀ ਜਾਂਦਾ ਮੈਨੂੰ ਵੀਡੀਓ ਕੁਛ ਇੱਦਾਂ 'ਚ ਕੋਈ ਚੱਕਰ ਨਹੀਂ ਹੈਗਾ ਮੈਂ ਆਪ ਦੇਖਦਾ ਵਧੀਆ ਲੱਗਦਾ ਜੇ ਵੋ ਬਲਾ ਬਲਾ ਤੇ ਫੇਰ ਕਹਿੰਦਾ ਕਿ ਨਹੀਂ ਉਹਨੂੰ ਇੱਦਾਂ ਨਹੀਂ ਕਹਿਣਾ ਚਾਹੀਦਾ ਤੂੰ ਰੋਸਟਿੰਗ ਕਿਉਂ ਕਰਦਾ ਰੋਸਟਿੰਗ 'ਚ ਕਿਉਂ ਫੇਰ ਅੱਗੇ ਆ ਗਿਆ ਫੇਰ ਕਹੀ ਜਾਂਦਾ ਚਲੋ ਜੋ ਵੀ ਆ ਹੁਣ ਤਾਂ ਮਜ਼ਾ ਆਉਂਦਾ ਜੀ ਸਾਨੂੰ ਪਸੰਦ ਆ ਵਾਹ ਕਿਆ ਐਕਟਿੰਗ ਕਰ ਰਿਹਾ ਕਰਨ ਦੱਤੇ ਨੇ ਆਪਣੇ ਤੇ ਰੋਸਟ ਕੀਤਾ ਠੀਕ ਹੈ ਆ ਹੁਣ ਜੇ ਕੀਤਾ ਪਹਿਲੀ ਗੱਲ ਤੇ ਮੈਂ ਵੇਖਿਆ ਨਹੀਂ ਅੱਧਾ ਵੇਖਿਆ ਇਹ ਤੋਂ ਮਾੜਾ ਹੋਰ ਮੈਂ ਕੀ ਸੋਚ ਸਕਦਾ ਕਿ ਦ ਗ੍ਰੇਟ ਮਿਆਂਕ ਸ਼ਰਮਾ ਮਿਆਂ ਉਹਨੂੰ ਰੋਸਟ ਕੀਤਾ ਤੇ ਉਹਨੇ ਉਹ ਵੀ ਨਹੀਂ ਪੂਰਾ ਦੇਖਿਆ ਅੱਧਾ ਦੇਖ ਪਹਿਲੀ ਵਾਰ ਚ ਦਿਲ ਤੋੜਦਾ ਪਤੰਦਰਾ ਦਾ ਕੀ ਜਵਾਬ ਦਵਾਂ ਮੈਂ ਚੱਲ ਹੋਰ ਦੱਸ ਉਹ ਕਹਿੰਦਾ ਮਤਲਬ ਜਿੰਨਾ ਵਲੋਗਰਾਂ ਨਾਲ ਮੈਨੂੰ ਕੰਪੇਅਰ ਕੀਤਾ ਜਾ ਰਿਹਾ ਵਾ ਹੈਗੇ ਨਾ ਬੜੇ ਵਲੋਗਰ ਪਰ ਮੈਨੂੰ ਨਾ ਵੀਰ ਕੰਪੇਅਰ ਕਰੋ ਇਹਨਾਂ ਵਲੋਗਰਾਂ ਨਾਲ ਠੀਕ ਹੈ ਉਹ ਬੰਦਾ ਹੋਰ ਸੀ ਜਿਹੜਾ ਕਹਿੰਦਾ ਸੀ ਵੀ ਤੂੰ ਕੰਪੇਅਰ ਕਰੇ ਮੇਰੇ ਲੈਵਲ ਦੀ ਨਹੀਂ ਹਾਣ ਦੀਏ ਤੂੰ ਆਪਣੇ ਭੈਣ ਜੋ ਰੁਤਬਾ ਐਂ ਨਾ ਚੱਕੀ ਜਾ ਦੇਖ ਉਹ ਵੀ ਜਨਾਨੀ ਦਿਖਾਓ ਪ੍ਰੋਗਰਾਮ ਦਿਖਾਉਂਦੇ ਤੂੰ ਵੀ ਜਨਾਨੀ ਦਿਖਾਓ ਪ੍ਰੋਗਰਾਮ ਦਿਖਾਉਂਦਾ ਅਸੀਂ ਚੱਲੇ ਇੱਥੇ ਅਸੀਂ ਚੱਲੇ ਉੱਥੇ ਹਿਮਾਨੀ ਨੇ ਇਹ ਪਾਇਆ ਇਹ ਲਾਇਆ ਹਿਮਾਨੀ ਇਹ ਬਣਾ ਲਈ ਹਿਮਾਨੀ ਗਈ ਇੱਥੇ ਅਸੀਂ ਲਏ ਝੂਟੇ ਅਸੀਂ ਲਏ ਮਾਟੇ ਭੈਣ ਜੋ ਅਸੀਂ ਅਚਾਰ ਲੈਣਾ ਉਸ ਚੀਜ਼ ਤੋਂ ਹਿਮਾਨੀ ਦਾ ਸਾਡਾ ਕੀ ਲੈਣਾ ਦੇਣਾ ਅਗਰ ਵਲੋਗ ਹੀ ਬਣਾ ਕਿਸੇ ਚੀਜ਼ ਦਾ ਪਾਲਾ ਹੁਣ ਤਾਂ ਸੱਚ ਮੈਂ ਵੀ ਸੋਚੀ ਜਾਂਦਾ ਕਿ ਵਲੋਗ ਬਣਾਇਆ ਕਰਾਂ ਪਰ ਟਰੈਵਲ ਵਲੋਗ ਦੂਜੇ ਚੈਨਲ 'ਤੇ ਪਾਊਂਗਾ ਟਰੈਵਲਰ ਚਾਚੂ ਦੇ ਨਾਮ ਤੋਂ ਮੈਂ ਪੇਜ ਬਣਾਇਆ ਇੱਕ ਛੇਤੀ ਅਪਡੇਟ ਹੋਵਾਂਗਾ ਉੱਥੇ ਵੀ ਉਸ ਬਾਰੇ ਦੱਸਾਂਗਾ ਇਸ ਚੀਜ਼ ਦਾ ਕਹਿਣ ਦਾ ਮਤਲਬ ਆ ਏ ਮੈਂ ਬਾਕੀਆਂ ਨਾਲ ਕੰਪੇਅਰ ਨਾ ਕਰ ਜੋ ਮਠਾਰੂ ਘੂਸਾ ਉਹੀ ਮਿਆਂਕ ਸ਼ਰਮਾ ਘੂਸਾ ਸਿੱਧੀ ਗੱਲ ਕਹਿੰਦਾ ਸਾਰੇ ਸੇਮ ਆ ਤੁਸੀਂ ਤੁਹਾਡੇ 'ਚ ਕੋਈ ਵੱਖਰੀ ਵਰਾਇਟੀ ਹੈ ਨਹੀਂ ਕਿ ਹਾਂ ਯੇ ਵੋ ਇੱਦਾਂ ਦਾ ਸੀ ਵਧੀਆ ਸੀ ਮਾੜੇ ਨਹੀਂ ਆ ਸਾਲਾ ਨਹੀਂ ਤਾਂ ਕੰਪੇਅਰ ਨਾ ਕਰੋ ਮੇਰੇ ਵਲੋਗ ਮੇਰਾ ਵੀਰ ਤੂੰ ਤਰੀਕੇ ਨਾਲ ਕਰੀ ਵੇਖੀ ਸਹੀ ਠੀਕ ਹੈ ਮੈਂ ਕਿਉਂ ਦੇਖਾਂ ਤੂੰ ਸਾਲਾ ਮੇਰੀ ਵੀਡੀਓ ਦੇਖਦਾ ਮੈਂ ਤਾਂ ਜੀ ਉਹਦੀ ਵੀਡੀਓ ਅੱਧੀ ਦੇਖ ਕੇ ਛੱਡਤੀ ਤੇ ਮੈਂ ਕਿਉਂ ਤੇਰੇ ਵਲੋਗ ਦੇਖਾਂ ਤੁਹਾਨੂੰ ਦੇਖੋ ਲੋਕਾਂ ਨੂੰ 15 ਮਿੰਟ ਦੀ ਵੀਡੀਓ ਮਿਲਦੀ ਮੇਰੀ ਦੇਖਣ ਨੂੰ ਕਿ ਹਾਂ ਨਹੀਂ ਇਹ ਬੰਦੇ ਨੇ ਰੋਸਟ ਕੀ ਕੀਤਾ ਜਾਂ ਗੱਲ ਕੀ ਕੀਤੀ ਰੋਸਟ ਤਾਂ ਕਰਨਾ ਹੀ ਛੱਡਦੇ ਇੱਕ ਹਿਸਾਬ ਦੇ ਮੈਂ ਕਿਉਂਕਿ ਮੇਰੇ ਨਾਲ ਛੱਡਣ ਦਾ ਮੌਕਾ ਵੀ ਇਹ ਮਿਲਿਆ ਕਿ ਹਾਂ ਤੁਸੀਂ ਰੋਸਟ ਕਰਦੇ ਹੋ ਅਸੀਂ ਤੁਹਾਡੇ ਨਾਲ ਨਹੀਂ ਰਹਿਣਾ ਸਾਲਾ ਸਮਝ ਨਹੀਂ ਆਉਣਾ ਮੈਂ ਦੁਖੀ ਹੋਵਾਂ ਰੋਵਾਂ ਹੱਸਾਂ ਕੀ ਕਰਾਂ ਪਰ ਫਿਰ ਵੀ ਤੁਹਾਡੇ ਲਈ ਵੀਡੀਓ ਬਣਾਉਣੀ ਪੈਂਦੀ ਆ ਉਹਦਾ ਵੀ ਸਾਬਣ ਸਲੋ ਸੀ ਕਹਿੰਦੀ ਕਿ ਹਾਂ 2.5 ਸਾਲਾਂ ਬਾਅਦ ਯਾਦ ਆਇਆ ਕਿ ਮੈਂ ਰੋਸਟ ਕਰਦਾ ਬਹਾਨਾ ਨਹੀਂ ਮਿਲਿਆ ਯਾਰ ਕੋਈ ਗੁੱਸਾ ਪਰਸਨਲ ਨਹੀਂ ਕਰਨਾ ਚਲੋ ਇਹਦੀ ਗੱਲ ਕਰ ਲੈਂਦੇ ਹਾਂ ਤੂੰ ਮੈਨੂੰ ਇੰਨੀ ਚੀਜ਼ ਵੀਰ ਕਹਿ ਨਹੀਂ ਸਕਦਾ ਕਿ ਮੈਂ ਹਰ ਕਿ ਮੈਂ A to Z ਸਾਰੇ ਵਲੋਗ 'ਚ ਆਪਣੀ ਹਿਮਾਨੀ ਨੂੰ ਲੈ ਕੇ ਆਉਂਦਾ ਠੀਕ ਹੈ ਤੇਰੇ ਵਰਗੇ ਬੰਦੇ ਨਾਲ ਮਥਾ ਲਾਉਣ ਨਾਲ ਚੰਗਾ ਨਾ ਤੈਨੂੰ ਐਗਜ਼ਾਮਪਲ ਦੇ ਤੌਰ 'ਤੇ ਸਮਝਾਉਣਾ ਪੈਣਾ ਜੇ ਹਿਮਾਨੀ ਨਹੀਂ ਤਾਂ ਇਹ ਨਹੀਂ ਤਾਂ ਬੋਲ ਨਹੀਂ ਦੇਖ ਤੇਰੇ ਵਰਗੇ ਫੁੱਦੂ ਪਹਿਲਾਂ ਵੀਡੀਓ ਪਾਉਂਦੇ ਆ ਕਿ ਹਾਂ ਨਿਊ ਟ੍ਰਿਪ ਕਮਿੰਗ ਸੂਨ ਜਾਂ ਕੁਛ ਦਾ ਨਵਾਂ ਟ੍ਰਿਪ ਆਉਣ ਲੱਗਾ ਆ ਆਂਡੇ ਤੇਰਾ ਥੰਬਨੇਲ ਜਾਂ ਜੋ ਵੀ ਸੀਗਾ ਕਿ ਅਸੀਂ ਸ਼ੋਪਿੰਗ ਕਰਦੇ ਪਏ ਇਹ ਵੋ ਤੇ ਬਾਅਦ 'ਚੋਂ ਅਗਲਾ ਵਲੋਗ ਅਸੀਂ ਗਏ ਚਿੰਤਪੁਰਨੀ ਮਾਤਾ ਜੀ ਦੇ ਹੈ ਰੱਬ ਦੇ ਤੇਰੇ ਜਾਣ ਨੂੰ ਤੁਸੀਂ ਟ੍ਰਿਪ ਕਹਿ ਦਿੰਦੇ ਹੋ ਉਸ ਤੋਂ ਪਹਿਲਾਂ ਤੁਸੀਂ ਸ਼ੋਪਿੰਗ ਕਰਦੇ ਹੋ ਇਹ ਵੋ ਕਰਦੇ ਹੋ ਚਲੋ ਨਵੇਂ ਕੱਪੜੇ ਪਾ ਕੇ ਜਾਣਾ ਹਰ ਕਿਤੇ ਆਪਣੀ ਇੱਛਾ ਹੋ ਸਕਦੀ ਜਿਹੜਾ ਜਿੱਥੇ ਮਰਜ਼ੀ ਜਾਵੇ ਪਰ ਆਪ ਆਪਣਾ ਦਿਮਾਗ ਲਾ ਲਓ ਜੇ ਹਿਮਾਨੀ ਨਹੀਂ ਤਾਂ ਰੱਬ ਤੋਂ ਵਿਊ ਖੱਟ ਲਓ ਕਿ ਨਹੀਂ ਤੁਹਾਡੇ ਲਈ ਤਾਂ ਰੱਬ ਵੀ ਕੰਟੈਂਟ ਹੀ ਹੋ ਗਿਆ ਕਿ ਹਾਂ ਕੰਟੈਂਟ ਚਾਹੀਦਾ ਬਸ ਭਾਵੇਂ ਉਹ ਰੱਬ ਨਾਲ ਮੈਟਰ ਕਰਦਾ ਹੋਵੇ ਕਿਸੇ ਹੋਰ ਨਾਲ ਵੀ ਹੁਣ ਦੱਸਦੇ ਹੁਣ ਕਿਹੜੀ ਹੁਣ ਤੇਰੀ ਸਿਆਣੀ ਗੱਲ ਸੀ ਨਹੀਂ ਨਾ ਹੁਣ ਕਿਤੇ ਭੋਰੀ ਤਾਂ ਘੂਸੀ ਆ ਕਿ ਨਹੀਂ ਅਸੀਂ ਸ਼ੋਪਿੰਗ ਕਰ ਲਈ ਪਹਿਲਾਂ ਲੋਕਾਂ ਨੂੰ ਕਹਿੰਦਾ ਟ੍ਰਿਪ ਚੱਲੇ ਮੱਥਾ ਟੇਕ ਚੱਲੇ ਇੰਨਾ ਕਹਿੰਦਾ ਲੋਕਾਂ ਨੇ ਦੇਖਣਾ ਨਹੀਂ ਤੈਨੂੰ ਦੇਖ ਹੀ ਲੈਣਾ ਸੀ ਇਹਨਾਂ ਨੇ ਦੇਖਣਾ ਚੱਲ ਯਾਰ ਜੇ ਮੈਂ ਆਪਣੀ ਚੱਲ ਤੁਹਾਡੇ ਦੋਨਾਂ ਦੀਆਂ ਗੱਲਾਂ ਤੇ ਆਏ ਨੇ ਆ ਜੇ ਮੈਂ ਉਹਦੇ ਸਿਰੋਂ ਕਮਾਣ ਵੀ ਦਿਆਂ ਤਾਂ ਫਿਰ ਕੀ ਆ ਉਹ ਮੇਰੀ ਆ ਤੇ ਅਸੀਂ ਕਿਹੜਾ ਕਿ ਉਹ ਸਾਡੀ ਆ ਤੇ ਇਹੋ ਜੀ ਚੂਈ ਸਾਨੂੰ ਚਾਹੀਦੀ ਵੀ ਨਹੀਂ ਭਰਾਵਾ ਐ ਨਹੀਂ ਭਾਬੀ ਐ ਐ ਨਹੀਂ ਮਤਲਬ ਕਿ ਤੂੰ ਜੱਫੀ ਵਾ ਮੈਂ ਤੇਰੇ ਲਈ ਸਹੀ ਹੈ ਤੂੰ ਵੀ ਸੁੱਕਾ ਤੀਲਾ ਉਹ ਵੀ ਉਦਾਂ ਠੀਕ ਆ ਬਟ ਥੋੜ੍ਹਾ ਜਿਹਾ ਦੇਖ ਨਾ ਕਿ ਹਾਂ ਉਹ ਨਹੀਂ ਭੈਣ ਚੋ ਕਿਤੇ ਸਿਮਰਦਾ ਰਹਿਣਾ ਗੱਲ ਆਪਣੇ ਮੈਨੂੰ ਮੋਟੀਆਂ ਗੁੰਦੀਆਂ ਪਸੰਦ ਆ ਨਾ ਜੋ ਵੀ ਆ ਫਿੱਟ ਹੋਣਾ ਚਾਹੀਦਾ ਆ ਵੀ ਕਹੀ ਨਾ ਮੇਰੀ ਆ ਤੈਨੂੰ ਕਿਹਾ ਕਿਸੇ ਨੇ ਕਿ ਸਾਡੀ ਆ ਜੇ ਕਿਸੇ ਨੇ ਮੰਗ ਲਈ ਐਕਸ ਯਾਦ ਆਉਣ ਡਿਆ ਭੈਣ ਜੋ ਕਦੀ ਕਹਿੰਦਾ ਅਸੀਂ ਮੈਂ ਚੱਲਦਾ ਨਹੀਂ ਸਾਬੜੀ ਪੋਟੀ ਸਿਰਫ ਮੈਨੂੰ ਕੋਈ ਲੈਣਾ ਦਿੰਦਾ ਹੁਣ ਆਪ ਗਈ ਨਾ ਤੇ ਮੇਰੀ ਆ ਮੈਂ ਤਾਂ ਤਾਲ ਲਾ ਉਹ ਇੱਕ ਜਗ੍ਹਾ ਰਹਿਣਾ ਤੈਨੂੰ ਪਤਾ ਭੈਣ ਜੋ ਥੋੜੇ ਸਾਲਾਂ ਪਹਿਲਾਂ ਨਾ ਇੱਕ ਕੈਰੀ ਬਨਾਤੀ ਨੇ ਰੋਸਟ ਕੀਤਾ ਸੀ ਇੱਕ ਝੁੱਡੂ ਆਇਆ ਸੀਗਾ ਉਹ ਵੀ ਬਾਕੀ ਆਪਣੇ ਰੀਲਾਂ ਵਾਲਿਆਂ ਦੀਆਂ ਨਾ ਟਿਕਟੋਕਾਂ ਦੀਆਂ ਸਪੋਰਟ ਲੈਣ ਕੇ ਹਾਂ ਨਹੀਂ ਨਹੀਂ ਮੈਂ ਤਾਂ ਬਹੁਤ ਚੰਗਾ ਹੂੰ ਜੀ ਮੈਂ ਤਾਂ ਇਹ ਹੂੰ ਮੈਂ ਤਾਂ ਉਹ ਹੂੰ ਮੈਂ ਤਾਂ ਵੈਸਾ ਹੂੰ ਮੈਂ ਤਾਂ ਵੈਸਾ ਹੂੰ ਉਹ ਤਾਂ ਤੂੰ ਲੱਗਾ ਕਿ ਹਾਂ ਬਾਕੀ ਬਲੌਗਰ ਸਾਡੇ ਜੀ ਇੱਦਾਂ ਜੀ ਸਾਨੂੰ ਕੰਪੇਅਰ ਨਾ ਕਰੋ ਅਸੀਂ ਬਲੌਗਿੰਗ ਕਮਿਊਨਿਟੀ ਇਹ ਆ ਅਸੀਂ ਡਾਲਰਾਂ 'ਚ ਕਮਾਉਂਦੇ ਹਾਂ ਸਾਨੂੰ ਵੀ ਡਾਲਰ ਆਉਂਦੇ ਹਰੇਕ ਨੂੰ ਡਾਲਰ ਆਉਂਦੇ ਆ ਜਿਹੜਾ ਯੂਟਿਊਬ 'ਤੇ ਬੈਠਾ ਸਿਖਾਉਣਾ ਕੁਛ ਨਵੀਂ ਚੀਜ਼ ਦੱਸਦੇ ਆਪਣੀ ਆ ਮੇਰੀ ਬਾਕੀ ਨਾ ਮੈਂ ਉਹਦੇ ਆਉਣ ਤੋਂ ਬਾਅਦ ਭੁੱਖਾ ਮਰਦਾ ਨਾ ਮੈਂ ਉਹਦੇ ਆਉਣ ਤੋਂ ਪਹਿਲੇ ਭੁੱਖਾ ਮਰਦਾ ਪਿਆ ਸੀਗਾ ਠੀਕ ਹੈ ਉਹ ਫੁੱਦੂਆਂ ਦੇ ਐਲਵਿਸ਼ ਯਾਦਵ ਮੇਰੀ ਗੱਲ ਸੁਣ ਤੈਨੂੰ ਕਿਹਨੇ ਕਿਹਾ ਕਿ ਹਾਂ ਸਿਰਫ ਰੋਟੀ ਨਹੀਂ ਖਾਧੀ ਤਾਂ ਉਹਨੂੰ ਭੁੱਖਾ ਮਰਨਾ ਕਹਿੰਦੇ ਆ ਜਿਹੜਾ ਬੰਦਾ ਆਪਣੀ ਜ਼ਮੀਰ ਹੀ ਵੇਚ ਦੇਵੇ ਜਿਹੜੇ ਬੰਦੇ ਨੂੰ ਲਾਹਨਤਾਂ ਪੈਣ ਦੀ ਜਿਹਨੂੰ
ਭੁੱਖੇ ਨਹੀਂ ਮਰਦੇ ਸੀ। ਮੈਨੂੰ ਪਤਾ ਵਾ ਇਹਨਾਂ ਨੇ ਕਹਿਣਾ ਰਿਪਲਾਈ ਦੇ ਤਾ ਰਿਪਲਾਈ, ਮੈਂ ਕੋਈ ਰਿਪਲਾਈ ਏਦਾਂ ਦਾ ਨਹੀਂ ਭਰਾ ਦਿੱਤਾ, ਠੀਕ ਹੈ। ਮੈਂ ਆਪਣੇ ਆਰਾਮ ਨਾਲ ਗੱਲ ਕੀਤੀ। ਉਹ ਜਾ ਕੇ ਇਹਨੂੰ ਨਾ ਭਰਾਵਾ ਇੱਥੋਂ ਪੈ ਜਾਓ ਚੰਡੀਗੜ੍ਹੋਂ ਸ਼ਿਫਟ ਕਰਕੇ ਆਗਰੂ ਗੁਰੂ ਭੇਜੋ ਪਾਗਲਖਾਨੇ ਦਾ ਇਲਾਜ ਲੁਜ ਕਰਾਓ। ਮੈਨੂੰ ਤਾਂ ਲੱਗਦਾ ਪਾਗਲ ਹੋ ਗਿਆ ਰਹਿ ਕੇ ਉੱਥੇ ਕਿ ਹਾਂ ਨਹੀਂ ਜੀ ਮੈਂ ਰਿਪਲਾਈ ਨਹੀਂ ਕਰਦਾ ਪਿਆ, ਮੇਰੇ ਵੱਲੋਂ ਕੋਈ ਰਿਪਲਾਈ ਨਹੀਂ ਤੇ ਗੱਲਾਂ ਵੀ ਕਰੀ ਜਾਣ ਡਿਆ। ਜੇ ਕਰ ਰਹੀ ਸਿੱਧਾ ਕਰਨੀ ਕਰਨੀ ਤੇ ਚੁੱਪ ਰਹਿ ਬਸ। ਕੀ ਹਾਂ ਕਿ ਅਗਲੇ ਉਹ ਵੀ ਬੋਲ ਦੇਣ, ਉਹ ਵਾਰੀ ਮੈਂ ਵੀ ਬੋਲਦਾ, ਚੱਲ ਵਿਊ ਆ ਜਾਂਦੇ। ਸਾਨੂੰ ਕੀ ਭਰਾਓ ਤੂੰ ਭਾਈ ਇਹ ਨਹੀਂ ਪਾਤਾ, ਅਸੀਂ ਤਾਂ ਨਹੀਂ ਉਸ ਚੀਜ਼ ਦਾ ਗੁੱਸਾ ਕਰਦੇ। ਤੇਰੀ ਵਾਰੀ ਬਹਿ ਜਾਓ ਉਹੀ ਹਿਸਾਬ ਹੋ ਗਿਆ ਕਿ ਹਾਂ ਆਪਣੀ ਵਾਰੀ ਚਾਹ ਮੱਠੀ ਤੇ ਦੂਜਿਆਂ ਦੀ ਢੋਈ ਇਕੱਠੀ। ਕਈ ਮਤਲਬ ਨਵੇਂ ਨਵੇਂ ਨਿਕਲਦੇ ਪਏ ਆਂਡੇ ਆ ਜੋ ਮਤਲਬ ਰੋਸਟਿੰਗ ਕਰਨ ਵਾਸਤੇ, ਮਤਲਬ ਉਹੀ ਨਾ ਪੈਸਾ ਵੇਖਣਾ ਕਿ ਯਾਰ ਰੋਸਟਿੰਗ ਕਰਦੇ ਸੀ ਪੈਸਾ ਆਊਗਾ ਯੇ ਤੇ ਵੋ ਜੀ। ਤੂੰ ਤਾਂ ਭੈਣ ਜੇ ਟੱਡੋ ਜੰਮ ਗਿਆ ਹੈ ਕਿ ਅੱਜ ਬਲੌਗਰ ਕਿ ਨਹੀਂ, ਮੈਂ ਤਾਂ ਪਹਿਲਾਂ ਰੀਲਾਂ ਬਣਾਇਆ ਕਰੂੰਗਾ, ਟਿਕਟੋਕ ਬਣਾਇਆ ਕਰੂੰਗਾ, ਫਿਰ ਮੈਂ ਬਲੌਗਰ ਬਣਾਉਂਗਾ। ਜਿਹਨੂੰ ਕਹਿਣ ਡਿਆ ਕਿ ਨਵੇਂ ਨਵੇਂ ਆਂਡੇ 'ਚ ਨਿਕਲ ਕੇ ਆਇਆ, ਹਰ ਕਿਸੇ ਦਾ ਪਲੈਟਫਾਰਮ ਯੂਟਿਊਬ ਖੁੱਲ੍ਹਾ ਆਤਾ ਰਹੇ ਆਪਣੇ ਭੈਣ ਜੋ ਕਦੇ ਸਾਈਨ ਨਹੀਂ ਕਰਾਏ ਪਏ ਕਿ ਯੂਟਿਊਬ ਤੇਰੀ ਅਥਾਰਟੀ ਦੇ ਨਾਲ ਚੱਲਣਾ, ਤੇਰੇ ਸਾਈਨ ਹੋ ਗਏ ਤਾਂ ਕੋਈ ਯੂਟਿਊਬ ਚੈਨਲ ਬਣਾ ਸਕਦਾ, ਜਿਹਦਾ ਮਰਜ਼ੀ ਗੱਲ ਕਰੇ ਉਹ ਜੋ ਮਰਜ਼ੀ ਕਰ ਸਕਦਾ। ਤੂੰ ਕੌਣ ਹੁੰਦਾ ਪੁੱਛਣ ਵਾਲਾ ਕਿ ਨਹੀਂ ਨਵੇਂ ਨਵੇਂ ਨਿਕਲ ਕੇ ਆਇਆ, ਹਰ ਬੰਦਾ ਜੀਰੋ ਤੋਂ ਸ਼ੁਰੂ ਕਰਦਾ। ਤੇਰੇ ਵਾਂਗੂ ਨਹੀਂ ਹੈਗੇ ਕਿ ਸਾਰੇ ਦੀਆਂ ਭੈਣਾਂ ਮਸ਼ਹੂਰ ਹੋ ਗਈਆਂ ਤੇ ਚਲੋ ਕੋਈ ਨਾ ਲਾਂਦਾ ਪਈਆਂ, ਇਟਸ ਓਕੇ। ਇੱਧਰਲੇ ਵੀ ਥੋੜ੍ਹਾ ਟ੍ਰੈਫਿਕ ਆ ਗਿਆ ਕਿ ਅੱਜ ਜੀ ਇਹ ਹੋ ਗਿਆ ਉਹ ਹੋ ਗਿਆ, ਐਟਲੀਸਟ ਕਿਸੇ ਦਿਨ ਦਿੱਤੇ ਤੋਂ ਨਹੀਂ ਆਏ, ਭਾਵੇਂ ਹੌਲੀ ਹੌਲੀ ਕਰਕੇ ਬੰਦੇ ਸਬਸਕ੍ਰਾਈਬਰ ਜੋੜਦੇ ਪਿਆ। ਇਹੀ ਚੀਜ਼ ਤੋਂ ਸਿੱਖੋਗੇ ਅੱਗੇ ਜਾ ਕੇ ਸੁਧਾਰੋਗੇ। ਜਿੱਦਾਂ ਮੈਂ ਵੀ ਸੀ ਪਹਿਲਾਂ, ਪਤਾ ਨਹੀਂ ਮੈਂ ਭੈਣ ਪੁਰਾਣੇ ਥੱਲੇ ਦੇਖ ਲਓ ਕਿੰਨੀਆਂ ਭੋਰਦਾ ਹੁੰਦਾ ਹੈਗਾ। ਹੌਲੀ ਹੌਲੀ ਚੀਜ਼ ਨੂੰ ਦੇਖਿਆ ਨਾ, ਕਵਰ ਕਰਨਾ ਪੈਂਦਾ, ਹਰ ਬੰਦੇ ਨੂੰ ਟਾਈਮ ਲੱਗਦਾ। ਇੱਕ ਕੁੜੀ ਆ ਉਹ ਫੁੱਦੂਆਂ ਦੀ ਸਿੰਡਰੇਲਾ, ਮੇਰੀ ਗੱਲ ਸੁਣ, ਕਿਹੜੇ ਰੋਸਟਾਂ ਦੇ ਚੱਕਰਾਂ 'ਚ ਪਈ ਦੀ ਹੈ, ਮੂੰਹ ਤੂੰ ਆਪਣਾ ਲੈ ਕੇ ਨਹੀਂ ਆਉਂਦੀ ਹੈ, ਔਰ ਉਹ ਕੁੜੀ ਹੋ ਕੇ ਫੁੱਦੂ ਫੁੱਦੂ ਏਦਾਂ ਏਦਾਂ ਦੀ ਗਾਲਾਂ ਕੱਢਦੀ ਆ। ਬਸ਼ਰਮੀ ਦੀ ਵੀ ਇੱਕ ਹੱਦ ਹੁੰਦੀ ਆ। ਆਪ ਕਹੀ ਨਾ ਕਿ ਫੁੱਦੂਆਂ ਦੀ ਸਿੰਡਰੇਲਾ ਤੇ ਤੈਨੂੰ ਉਹਦੇ ਕਹਿਣ ਤੇ ਦਿੱਕਤ ਹੋ ਗਈ ਕਿ ਹਾਂ ਇੱਕ ਕੁੜੀ ਹੋ ਕੇ ਫੁੱਦੂ ਕਹਿਣ ਦੀ, ਕਿਉਂ ਕੁੜੀ ਕੁਛ ਕਹਿ ਨਹੀਂ ਸਕਦੀ। ਸਾਲੇ ਮੈਨੂੰ ਨਹੀਂ ਸਮਝ ਆਉਂਦਾ ਕਿ ਹਾਂ ਮੁੰਡਾ ਦਾਰੂ ਪੀਓ ਕੋਈ ਚੱਕਰ ਨਹੀਂ, ਕੁੜੀ ਪੀ ਲੈ ਓਏ ਹੋਏ ਇਹ ਤਾਂ ਗਲਤ ਹੋ ਗਈ, ਮੁੰਡਾ ਨਾਈਟਵੁੱਡ ਮਾਰ ਲੈ ਕੋਈ ਚੱਕਰ ਨਹੀਂ ਦੱਸ ਸਕੂਲ, ਕੁੜੀ ਵੈਨ ਨਾਈਟਵੁੱਡ ਮਾਰ ਲੈ ਪੱਕਾ ਇਹ ਤਾਂ ਇੱਦਾਂ ਚਾਲੂ, ਉਹ ਰਾਤੀ ਕੁਛ ਕਰਕੇ ਆਈ ਹੋਣੀ। ਮੁੰਡਾ ਵੈਨ ਜੋ ਮਰਜ਼ੀ ਕਰੀ ਜਾਵੇ ਕੋਈ ਚੱਕਰ ਨਹੀਂ, ਕੁੜੀ ਨੇ ਜੋ ਕੁਛ ਕਰ ਲਿਆ ਇਹਦੇ ਘਰ ਦੇ ਨਹੀਂ ਕੁਛ ਕਹਿੰਦੇ। ਮੁੰਡਾ ਭੈਣ ਚੋਂ ਗਾਲਾਂ ਕੱਢ ਦੇ, ਕੁੜੀ ਨੇ ਗੱਲ ਕੱਢਦੀ, ਇਹਦਾ ਕਰੈਕਟਰ ਚੈੱਕ ਕਰ ਲਓ ਜੀ ਕੀ ਆ ਜਵਾਨ, ਇਹਦੇ ਇਹ ਸਿੱਖਿਆ ਮਿਲੀ ਸੀ ਸਾਲੇ। ਆਪ ਤਾਂ ਭੈਣ ਚੋਂ ਅੱਗੇ ਵਧੀ, ਆਪਣੀ ਸੋਚ ਨੂੰ ਵੀ ਵਧਾ ਲਓ ਮਾੜਾ ਕਿ ਹਾਂ ਨਹੀਂ ਆਪ ਫੁੱਦੂਆਂ ਦੀ ਸੰਡੇ ਲਾ। ਉਹ ਵੀ ਭੈਣ ਚ ਇੱਧਰ ਸੁਣਦਾ ਹੁਣ ਮੇਰੇ ਤੋਂ ਕਿ ਹਾਂ ਡਾਇਲੋਗ ਕਾਪੀ ਕਰੀ ਫਿਰਦਾ, ਤੇ ਫਿਰ ਭੈਣ ਚੋ ਨਹੀਂ ਜੀ ਸਾਡਾ ਤਾਂ ਆਪਣਾ ਕੰਟੈਂਟ ਆ ਜੀ ਸਾਲੇ। ਭੈਣ ਚੋ ਡੇਲੀ ਵਲੋਗਿੰਗ ਚ ਵੀ ਤੁਹਾਨੂੰ ਕਿਸੇ ਦਾ ਕਮੈਂਟ ਕਾਪੀ ਕਰਨਾ ਪੈ ਜਾਵੇ, ਤੁਹਾਨੂੰ ਡਾਇਲੋਗ ਕਾਪੀ ਕਰਨਾ ਪੈ ਜਾਵੇ, ਸਮਝ ਸਕਦਾ। ਹਜੇ ਕਹਿੰਦੇ ਕਿ ਅਸੀਂ ਅੱਧਾ ਵਲੋਗ ਦੇਖਿਆ, ਬਾਕੀ ਯਾਰ ਕੋਈ ਚੱਕਰ ਨਹੀਂ ਆਪਣੇ ਤੇ ਰੋਸਟ ਕਰਿਆ ਕਰੋ ਮੇਰਾ ਆਪਣਾ, ਕੀ ਸਦਕੇ ਕਰੋ ਯਾਰ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਓ ਯਾਰ ਇਹਦਾ ਕੋਈ ਇਲਾਜ ਕਰਾ ਦਿਓ, ਨਹੀਂ ਤਾਂ ਭੈਣ ਇਸੀ ਚੱਕਰਾਂ 'ਚ ਪਾਗਲ ਹੁੰਦਾ ਮੈਂ, ਇਸੀ ਚੱਕਰਾਂ 'ਚ ਦਿਮਾਗ ਖਰਾਬ ਹੁੰਦਾ ਮੇਰਾ ਕਿ ਹਾਂ ਨਹੀਂ ਪਹਿਲਾਂ ਕਹੂਗੇ ਯੇ ਉਹ ਨਾ ਨਾ ਬਾ ਬੱਚੋ ਭੈਣ ਹੱਡ ਦੇ ਕਰਿਆ ਕਰੋ ਕੁਛ। ਇੱਕ ਵਾਰੀ ਦੱਸ ਦੇ ਕਿ ਭਰਾਵਾ ਬਾਂਹ ਲੈਣੀ ਹੈ, ਪਰ ਇਹ ਕਹਿੰਦਾ ਬਾਂਹ ਦਿਓ ਪਰ ਘੁਮਾ ਕੇ ਦਿਓ, ਸਿੱਧੀ ਨਾ ਵੜੋ, ਦੁੱਖ ਹੁੰਦਾ ਇਹਨੂੰ। ਯਾਰ ਇੱਕ ਹੋਰ ਗੱਲ, ਤੁਸੀਂ ਮੈਨੂੰ ਇੰਨੀ ਗੱਲ ਨਹੀਂ ਕਹਿ ਸਕਦੇ ਕਿ ਮੈਂ ਜਨਾਨੀ ਸਿਰੋਂ ਚੱਲਦਾ ਵਾਂ, ਇੰਨੀ ਗੱਲ ਮੈਨੂੰ ਨਾ ਕਿ ਉਹ ਚੁੱਡੂ ਹੁਣੀ ਆਪ ਮੰਨਿਆ ਕਿ ਮੈਂ ਆਪਣੀ ਜਨਾਨੀ ਸਿਰੋਂ ਚੱਲਦਾ ਉਹ ਮੇਰੀ ਆ, ਹੁਣ ਕਹਿੰਦਾ ਮੈਨੂੰ ਇੰਨੀ ਗੱਲ ਨਹੀਂ ਕਹਿ ਸਕਦੇ। ਕੋਈ ਆ ਕੇ 2 ਕਿਲੋ ਇਹਦੇ ਮੂੰਹ ਤੇ ਟੱਟੀ ਕਰੋ ਉਹਨੂੰ, ਸਾਨੂੰ ਹੋਸ਼ ਆਵੇ ਮਾੜੀ ਅੱਖਾਂ ਖੋਲਣਾ ਸਾਈਡ ਕਰਕੇ, ਸੁੰਘ ਸੁੰਘ ਕੀ ਪਤਾ ਥੋੜਾ ਸੈੱਟ ਬੈਠੇ। ਇਸ ਗੱਲ ਦਾ ਜਵਾਬ ਦਿਓ, ਤੁਹਾਡੇ ਵਿਊ ਕਿਹਦੇ ਕਰਕੇ ਆਉਂਦੇ ਨੇ, ਕੀ ਇਨਫਲੂਐਂਸਰਾਂ ਕਰਕੇ ਤੇ ਜਾਂ ਅੜੇ ਥੋੜੇ ਮੇਰੇ ਤੇ ਰੋਸਟ ਜਾਂ ਹੋ ਗਿਆ ਜੋ ਵੀ। ਹੁਣ ਜੇ ਤੂੰ ਜਵਾਬ ਮੰਗਿਆ ਤਾਂ ਸੁਣ ਕੇ ਜਾਈ, ਇੱਕ ਹਿਸਾਬ ਲਾ, ਤੇਰਾ ਆਪਣਾ ਚੈਨਲ ਸਾਡਾ ਆਪਣਾ ਚੈਨਲ, ਹਰ ਰੋਸਟਰ ਦਾ ਵੱਖਰਾ ਵੱਖਰਾ ਚੈਨਲ, ਤੇਰਾ ਆਪਣਾ ਵਲੌਗ ਚੈਨਲ। ਹੁਣ ਕਹਿੰਦਾ ਕਹਿਣ ਦਾ ਕਿ ਹਾਂ ਤੁਹਾਡੇ ਵਿਊ ਕਿਉਂ ਆਉਂਦੇ ਸਾਡੇ ਕਰਕੇ, ਉਹ ਘੂਸੇ ਅਗਰ ਤੈਨੂੰ ਹੀ ਵਿਊ ਆਉਣੇ ਹੁੰਦੇ ਤਾਂ ਅਸੀਂ ਤਿੱਤ ਭਾਵੇਂ ਲੱਖ ਵੀਡੀਓ ਪਾਈਓ, ਜਿਹਨੇ ਤੈਨੂੰ ਦੇਖਣਾ ਉਹਨੇ ਸਿਰਫ ਤੈਨੂੰ ਦੇਖਣਾ, ਸਾਨੂੰ ਤਾਂ ਦੇ ਦੇ ਕਿ ਹਾਂ ਥੋੜੇ ਬਹੁਤੇ ਜੋਕ ਮਾਰ ਲਈ ਦੇ, ਥੋੜੀ ਬਹੁਤੀ ਚਾਈ ਦੀ ਗੱਲ ਕਰ ਲਈ, ਥੋੜੇ ਪੰਚ ਮਾਰ ਲਈ ਦੇ, ਬਸ ਇਹਨਾਂ ਗੱਲਾਂ ਕਰਕੇ ਦੇ ਦੇ ਕਿ ਹਾਂ ਮੇਰੇ ਸਿਰੋਂ ਵਿਊ ਆਉਂਦੇ ਤੁਹਾਡੇ ਇਹ ਬਹੁਤ ਤੂੰ ਨਾਡੂ ਖਾਣਾ ਭੈਣ ਚ ਚੰਗਾ ਰੱਖਿਆ ਨਾ ਆਉਣੇ ਤੇਰਾ ਸਲਵਾਰ ਖਾਨ ਉਹੀ ਹੈ ਜਿੱਥੇ ਮਰਜ਼ੀ ਲਾ ਲਓ ਭੈਣ ਚ ਤੇਰਾ ਉਹੀ ਕੰਮ ਹੋਇਆ ਪਿਆ, ਮੇਰੇ ਕਰਕੇ ਵਿਊ ਆਉਂਦੇ। ਹਰ ਕਿਸੇ ਦਾ ਵੱਖਰਾ ਕੰਟੈਂਟ ਆ, ਅਗਰ ਤੁਹਾਨੂੰ ਹੀ ਵਿਊ ਆਉਣੇ ਹੁੰਦੇ ਨਾ ਤੇ ਰੋਸਟਿੰਗ ਹੋਣੀ ਨਹੀਂ ਸੀ, ਅਗਰ ਵਲੌਗਰ ਹੀ ਦੇਖਣੇ ਤਾਂ ਰੋਸਟਰਾਂ ਦਾ ਕੋਈ ਕੰਮ ਨਹੀਂ ਹੋਣਾ ਸੀ, ਲੋਕਾਂ ਨੇ ਮਜ਼ਾ ਦੇਖਣਾ, ਲੋਕਾਂ ਨੇ ਦੇਖਣਾ ਹਾਸਾ ਮਜ਼ਾਕ ਕਿੱਥੇ ਹੋਣ ਡਿਆ, ਇਹ ਤਾਂ ਹਮਾਨੀ ਦੇ ਭੈਣ ਚ ਬੂਤੀ ਦੇ ਕੇ ਲੋਕਾਂ ਨੂੰ ਕਿਹੜਾ ਅੰਬ ਮਿਲਣ ਡਿਆ। ਅਗਲੇ ਹੱਸਦੇ ਤਾਂ ਹੈ ਨਾ, ਮੈਸੇਜ ਤਾਂ ਕਰਦੇ ਕਿ ਸਾਨੂੰ ਤੁਹਾਡੀ ਵੀਡੀਓ ਵਧੀਆ ਲੱਗੀ, ਐਵੇਂ ਤਾਂ ਨਹੀਂ ਲੋਕੀ ਸਾਰੇ ਪਾਸੇ ਲਾਈ ਫਿਰਦੇ ਆ, ਜੇ ਵਿਊ ਆਉਂਦੇ ਆ ਤਾਂ ਇਸ ਚੀਜ਼ ਨੂੰ ਆਉਂਦੇ ਕਿ ਹਾਂ ਨਹੀਂ ਦੇਖੀ ਇਸ ਬੰਦੇ ਨੇ ਕੀ ਪਾਇਆ, ਸਾਡੇ ਕਰਕੇ ਵਿਊ ਆਉਂਦੇ। ਤੇਰੇ ਕਰਕੇ ਭੈਣ ਚ ਕੋਈ ਉਦਾਹਰਣ ਦੇਵੇ ਮੈਨੂੰ। ਤੇ ਮੈਂ ਤਾਂ ਹਿਮਾਨੀ ਜਿਮ ਚੱਲੇ ਦੇ ਆ, ਤੇ ਆਪਾਂ ਹਿਮਾਨੀ ਨੂੰ ਵੀ ਜਿਮ ਕਰਾਤਾ, ਜੋ ਹਿਮਾਨੀ ਡਾਇਟ ਰੂਟ ਬਣਾਉਣ ਦੇ ਹੀ ਆ। ਆ ਗਿਆ ਕਾਰ ਤੇ ਬੋਲਿਆ ਨਹੀਂ ਗਿਆ ਜਦ ਭੈਣ ਜੀ ਪਿਛਲੇ 5 ਮਿੰਟ ਬੋਲ ਕੇ ਥੱਕ ਗਿਆ, ਹੁਣ ਕੀ ਬੋਲਾਂ, ਹਿਮਾਨੀ ਆ ਗਈ, ਹਿਮਾਨੀ ਕੇਲੇ ਫੜਨ
ठीक आ चली जाता। सो थोड़े जे इशूज भी हो रहे हैं कि हाँ कोई जाके मैसेज कमेंट कर रहा, मैं पहला भी रिक्वेस्ट की फिर भी ना की, प्लीज़ ना जाके करो, कोई लेना देना नहीं मेरा किसी ना भी उन्होंने चो, जो सीगा पास सी दैट्स इट, जो मैं डील करना आई कैन डील, उस चीज़ मैंने डील करना पैना या जिदा भी है, हर बंद टाइम लगता ठीक है, रिक्वेस्ट करता लेकिन थोड़ा सिस्टम आ कि हाँ उठो उठ के कोई ना, मैं ट्रैवल ब्लॉग बनाना वो खुल के गल करा, आप ट्रैवल ब्लॉग से पाया करेंगे दूजे चैनल से, ट्रैवलर चाचू के नाम तो मैं बनाया ठीक है। तो थैंक यू सो मच, अज्ज की वीडियो इन्नी, चैनल सबसक्राइब जरूर कर दियो, तुहाडे एक सबसक्राइब नाल हौसला ही मिलता, तो इट्स फ्री, सो जाके सबसक्राइब जरूर कर दियो, लाइक कमेंट करियो, बाकी मैंने पता इस फुद्दू ते वीडियो बनाई है व्यूज़ तो आने नहीं, पर चलो कोई गल नहीं, कोशिश है व्यू तो हट के उदा भी हो सकती है, आप छिदी छिदी ट्राई करेंगे होर वधिया वीडियोज़ लैन लई, उन्हीं दे लई टाटा टेक केयर बाय बाय, इत्थे तक जुड़े रहने लई थैंक यू सो मच।